मैंने सुनू तो बहुत जरूरी है मास्क लाने जी क्यों नहीं लाए जी लगा हाल ही सिविल हस्पताल रामपुरा फू सहूलतां दे नाते लोग हो रहे ने खज्जल खुआर कोरोना टीकाकरण दा कमरा मिलिया बंद सोशल डिस्टेंस दियां शरियां मुड़ रहियां ने तजियां सिविल हस्पताल रामपुरा फूल एक बार मुड़ चर्चा च है चर्चा छिड़े भी क्यों ना क्योंकि लोग सहूलतां दी थां खज्जल खुआर जो हो रहे ने भावे सरकार वालों सरकारी हस्पतालां विच दित्तियां जाण वालियां सहूलतां दे वड्डे वड्डे दावे जरूर कीते जांदे तुसीं आम ही सुणदे ते वेखदे होंगे परंतु अज जो तुहानूं विखाउण जा रहे हां उस नूं वेख के तुसीं हैरान रह जाओगे क्योंकि सरकारी हस्पताल दा स्टाफ ही सरकारी नियमां नूं ताक ते रख के सेहत मंत्री साहिब दे हुक्मां दीआं धज्जियां उड़ाउंदा शरेआम विखाई दित्ता ना किसी दे मास्क ते ना सोशल डिस्टेंस दी पालना कि इस तरह होएगा साडा सोहणा पंजाब करोना मुक्त इत्थे ही बस नहीं कोरोना टीकाकरण दे ना ते लोग खज्जल खुआर हुंदे शरेआम विखाई दिते हैरानी उस समय होई जदों कोरोना टीकाकरण कमरा ही बंद मिलिया सरकार वालों भावें लख दावे रोजाना कीते जांदे ने कि वैक्सीन दा काम वड्डी पद्धर ते चल रहा है परंतु जमीनी हकीकत भी तुसी एक बार जरूर वेख लो तुहानू लै के चलदे हां सिविल हस्पताल रामपुरा दे टीकाकरण केंद्र च कोविड दे जिहड़े मरीज आगे काफी वड्डी गिणती दे विच पंजाब दे विच लगातार पिछले काफ़ी टाइम तो लगातार बढ़ रहे थे जिदे हूँ जी है कुछ गिरावट आनी विखाई दे रही आ परंतु सिविल हस्पतालों का जोड़ा हाल आगा वो किस तरह का कि गाइडलाइन की जी है सिविल हस्पतालों के पालना होंगी हैगी तस्वीर तो अज तुहाडे नाल सांझियां करांगे असी इस टाइम मौजूद हाँगे सिविल हस्पताल रामपुरा फूल जो डिस्ट्रिक्ट बठिंडे दे विच पैंदा गा पर बड़ी हैरानी की गल है कि सेहत मंत्री साहब वालों जिहड़ियां हैगियां वार वार गाइडलाइन जारी कीतियां जांदियां कि मास्क लाओ सोशल दूरी का ध्यान रखो पर हैरानी की गल है भी जिहड़े सिविल हस्पताल के खुद आपदे इंप्लाईज आ साडे पिछे तुसीं देख सकदे हो एक काउंटर बनया वा जिथे जिहड़ा पेशेंट आ उह सब तो पहला लाइन दे विच लग के आपदी परची कटवाउंदा गा पर जिहड़ा इहनां दा स्टाफ आ स्टाफ दे भी अपने खुद भी जिहड़े हैगे आ गे मास्क तक नहीं लगाए गए सीगे जदों उहनां नूं पुछण दी कोशिश कीती तां उहनां ने जवाब देण दी बजाए इस चीज़ नूं इगनोर किया हाल आ सिविल हस्पतालों का सेहत मंत्री साहब वालों हर रोज़ जिहड़ियां गाइडलाइन जरूर जारी की जाए पर उन्हां दा किन्ना कु अमल हुंदा गा वह तुहानूं अज रामपुरा फूल के सिविल हस्पताल के विखावांगे सोशल डिस्टेंस की प्रोपर जिहड़ी पालना तुसीं देख सकते हो किन्नी कु पालना हो रही आ पेशेंट बैठे देखो बैठने वास्ते जगह भी बहुत घट आ सोशल डिस्टेंस ना दी तां सिर्फ कागजा दे विच ही आपां कह सकदे हां सोशल डिस्टेंस दा सरकारी हस्पतालां दे विच ध्यान रखा जांदा पर जिहड़ी हकीकत आ उह बहुत कोहां दूर आ जिहड़ी सच्चाई हैगी जेकर सच्चाई दी झात मारीए तां कोविड नियमां दी शरेआम जिहड़ी हैगी आ सिविल हस्पतालां दे विच उलंघना हुंदी विखाई दे रही है तुसीं देख सकते हो कि इंजैक्शन लगाउण दे लई जिहड़े लोग आ गए इत्थे इक वड्डी गिणती च इकट्ठे होए पिया किस तरह सोशल डिस्टेंस सिविल हस्पतालों के मेनटेन किया जाता गा जिहदियां तस्वीरां तुहाडे नाल सिविल हस्पताल रामपुरा फूल तो साझियां कर रहे हैं सोशल डिस्टेंस दी शरेआम जिवें आपां कह दईए धज्जियां उड़दियां विखाई दे रहियां सिविल हस्पताल रामपुरा फूल दे विच कोई गल नहीं मैडम तो तुहाडी तुसीं इत्थे बैठे होंगे इत्थे जिहड़ी हैगी आ कि कोविड दे इंजैक्शन की रजिस्ट्रेशन हो रही है किन्ने जिहड़े हैगे स्टाफ दे मैंबर आ जिहड़े इत्थे ड्यूटी दे रहे जिन्हां दी अज कोल ड्यूटी लगी हुई है सर एंट्री वाले ने उधर वैक्सीन लग रही है बीपी चेक करने वाले ने ਤੁਸੀਂ ਗਵਰਨਮੈਂਟ ਦੇ ਇੰਪਲਾਈ ਜੋ ਸਿਵਲ ਹਸਪਤਾਲ ਕਿਹੜੀ ਪੋਸਟ ਤੇ ਕੰਮ ਕਰਦੇ ਹੋ ਬੇਟੇ ਇੱਥੇ ਸੋਸ਼ਲ ਡਿਸਟੈਂਸ ਜਿਹੜਾ ਹੈਗਾ ਤੁਸੀਂ ਮੇਨਟੇਨ ਨਹੀਂ ਕਰਦੇ ਕਹਿ ਕੇ ਕਰਵਾਉਂਦੇ ਨੇ ਇੱਥੇ ਬੜਾ ਬੁਰਾ ਹਾਲ ਆ ਤੁਹਾਡੇ ਬਾਹਰ ਉੱਧਰ ਜਾ ਰਹੇ ਆ ਸਾਰੇ ਨਹੀਂ ਕੈਂਪ ਲੱਗਿਆ ਤਾਂ ਇਟ ਮੀਨਸ ਮੈਡਮ ਜੇ ਕੈਂਪ ਲੱਗਿਆ ਤਾਂ ਸੋਸ਼ਲ ਡਿਸਟੈਂਸ ਤਾਂ ਬਾਅਦ ਵੀ ਕੋਈ ਚੀਜ਼ ਨਹੀਂ ਹੋਊਗੀ ਸਰ 18 ਤੋਂ 45 ਸਾਲ ਕੈਂਪ ਦੇ ਵਿੱਚ ਲੱਗ ਰਹੀ ਹੈ 45 ਪਲੱਸ मैं वैक्सीनेशन की गल नहीं कर रहा जी मैं सोशल डिस्टेंस की गल कर रहा थोड़े बाहर जो असं आए हैं तो बड़ी वीड्डी गिनती काफ़ी बड़ा कट सी जो असी अचानक इतने पहुंचे तो जोड़ा बड़ा वाला कट सगा एक वह इस कमरे के बाहर
इंजैक्शन लगवाने वाली बड़ी भीड़ वेखी जा रही थी। इंजैक्शन कितने लग रहा थोड़े? इंजैक्शन लग रहा है पर गेट बंद आ। ਤੁਸੀਂ ਇੱਥੇ ਕੀ ਡਿਊਟੀ ਕਰਦੇ ਹੋ? ਅਸੀਂ ਤਾਂ ਅਸਾਂ ਸਾਡੀ ਡਿਊਟੀ ਉੱਧਰ ਹੈਗੇ ਗਵਰਨਮੈਂਟ ਸਕੂਲ 'ਚ ਸਰ। ਕਿਆ? ਹਾਂਜੀ ਕਿਆ ਡਿਊਟੀ ਕਿਆ ਆਪਕੀ? ਮੈਂ ਆਸ਼ਾ ਵਰਕਰ ਹੈਗੀ ਸਰ। ਆਸ਼ਾ ਵਰਕਰ? ਹਾਂਜੀ। ਜਹਾਂ ਪਰ ਇੰਜੈਕਸ਼ਨ ਨਹੀਂ ਲੱਗ ਰਿਹਾ ਅੱਜ? ਸਰ ਉਹ 28 ਨੰਬਰ ਕਮਰੇ 'ਚ ਬੈਠੇ ਆ ਮੈਡਮ, ਉਹਨਾਂ ਨੂੰ ਪਤਾ ਹੋਵੇ। ਨਹੀਂ ਇੰਜੈਕਸ਼ਨ ਰੂਮ ਕੌਣ ਸਾ ਹੈ ਜਹਾਂ ਇੰਜੈਕਸ਼ਨ ਲੱਗਦਾ ਹੈ? ਇਹੀ ਸਰ। ਜਹੀ ਹੈ। ਦੇਖੋ ਤੁਸੀਂ ਇੰਜੈਕਸ਼ਨ ਰੂਮ ਜਿਹੜਾ ਹੈਗਾ ਬੰਦ ਪਿਆ ਹੈਗਾ, ਕੋਵਿਡ-19 ਦਾ ਟੀਕਾ ਕਰਨ ਕਮਰਾ ਉੱਪਰ ਇਹਦੇ ਉੱਪਰ ਲਿਖਿਆ ਵਾ ਬਕਾਇਦਾ। ਪਰ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੀਆਂ ਹੈਗੀਆਂ ਗੀਆਂ ਸਿਹਤ ਮੰਤਰੀ ਸਾਹਿਬ ਦੇ, ਸਿਹਤ ਮੰਤਰੀ ਸਾਹਿਬ ਥੋੜ੍ਹਾ ਜਿਹਾ ਇਹਦੇ ਵੱਲ ਸਪੈਸ਼ਲ ਧਿਆਨ ਦਿਓ। ਸਿਵਲ ਹਸਪਤਾਲ ਰਾਮਪੁਰਾ ਫੂਲ ਦਾ ਇਹ ਜਿਹੜਾ ਹੈਗਾ ਗਾ ਹਾਲ ਆ, ਜਿਹਦੀਆਂ ਤਸਵੀਰਾਂ ਅੱਜ ਅਸੀਂ ਆਪਣੀ TV ਸਕਰੀਨ ਦੇ ਉੱਪਰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਵਿਡ ਕੇਅਰ ਸੈਂਟਰ ਦੇ ਨਾਂ 'ਤੇ ਸਿਰਫ ਮੈਡੀਸਨ ਹੀ ਆਪਾਂ ਕਹਿ ਸਕਦੇ ਵੀ ਬੜਾ ਵੱਡੀ ਪੱਧਰ 'ਤੇ ਜਿਹੜਾ ਹੈਗਾ ਹਰ ਰੋਜ਼ ਐਲਾਨ ਕੀਤਾ ਜਾਂਦਾ ਕਿ ਬੜੀ ਵੱਡੀ ਪੱਧਰ 'ਤੇ ਵੈਕਸੀਨ ਹੋ ਰਹੀ ਆ, ਪਰ ਵੈਕਸੀਨ ਦਾ ਤੁਸੀਂ ਹਾਲ ਦੇਖ ਲਓ। ਕਮਰਾ ਬੰਦ ਆ, ਕਮਰੇ ਨੂੰ ਕੁੰਡਾ ਲੱਗਿਆ ਵਾ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਕਮਰਾ ਹੈਗਾ, ਉੱਪਰ ਲਿਖਿਆ ਕੋਵਿਡ-19 ਦਾ ਟੀਕਾ ਕਰਨ ਇੱਥੇ ਕੀਤਾ ਜਾਂਦਾ ਹੈ। ਇਹ ਟੀਕਾ ਕਰਨ ਦੇ ਸਿਵਲ ਹਸਪਤਾਲ ਦੇ ਹਾਲ ਆ ਗਏ ਰਾਮਪੁਰਾ ਫੂਲ ਦੇ। ਲਗਾਉਣ ਵਾਸਤੇ ਆਇਆ ਇੱਥੇ? ਆਇਆ ਸੀਗਾ ਜੀ, ਮਤਲਬ ਮਹੀਨੇ 'ਚ ਕਹੀ ਜਾਂਦੇ ਆ, ਜਵਾਕ ਵੀ ਲਵਾ ਕੇ ਗਿਲਾ ਲਵਾ ਕੇ, ਅੱਜ ਆਏ ਕਹਿੰਦੇ ਲਾਉਂਦੇ ਨਹੀਂ। ਇਹ ਕਹਿੰਦੇ ਵੀ ਅੱਜ ਇੱਥੇ ਜਿਹੜਾ ਟੀਕਾਕਰਨ ਨਹੀਂ ਹੋ ਰਿਹਾ? ਹਾਂ ਕਹਿੰਦੇ ਆ ਜੀ, ਹੁਣ ਐਂ ਨਹੀਂ ਪਤਾ ਕਿੱਥੇ ਕਹਿੰਦੇ। ਹੁਣ ਹਸਪਤਾਲ 'ਚ ਕਹਿੰਦੇ ਜੀ, ਆਪਣੇ ਵਿੱਚ ਸਕੂਲ ਸਰਕਾਰ 'ਚ ਜਾਓ ਤੁਸੀਂ, ਹੁਣ ਖਬਰਾਂ ਕਿੱਥੋਂ ਭਾਲੀਏ ਸਕੂਲ। ਮੈਂ ਤਾਂ ਭਾਈ ਘਰ ਨੂੰ ਜਾਣਾ, ਫਿਰ ਜਦੋਂ ਇਹਨਾਂ ਦੀ ਮਰਜ਼ੀ ਹੋਈ ਲਾ ਜਾਣ। ਹੋਰ ਕੀ ਕਰਾਂਗੇ ਬਜ਼ੁਰਗੋ? ਤੁਸੀਂ ਇਹ ਕਿੰਨੇ ਟਾਈਮ ਤੋਂ ਇੱਥੇ ਬੈਠੇ ਹੋ? ਮੈਨੂੰ ਤਾਂ ਹੋ ਗਿਆ ਪੌਣਾ ਘੰਟਾ। ਪੌਣਾ ਘੰਟਾ? ਹਾਂ। ਤੁਹਾਡੀ ਕਿਸੇ ਨੇ ਸਾਹਮਣੇ ਨਾ ਨਾ ਪੁੱਛਿਆ ਹੀ ਨਹੀਂ ਕਿਸੇ ਨੇ ਵੀ ਤੂੰ ਕੀ ਕਰਨਾ ਇੱਥੇ? ਮੈਂ ਤੁਹਾਨੂੰ ਕਹੀਏ ਗੱਲ, ਹੁਣ ਮੈਂ ਤਾਂ ਉੱਥੇ ਫੂਲ ਹੈਗਾ ਉਹ ਦੂਜਾ ਛੋਟਾ ਹਸਪਤਾਲ ਉਹਦੇ ਜਾ ਵੜਦਾ, ਫਿਰ ਚਲਾ ਦੇਣਗੇ ਤਾਂ ਨਹੀਂ ਲਾਉਣਗੇ। ਇੰਨਾ ਦੀ ਮਰਜ਼ੀ, ਮੈਨੂੰ ਤਾਂ ਕੁਝ ਹੋਇਆ ਹੀ ਨਹੀਂ, ਨਾ ਕੋਈ ਮੈਨੂੰ ਬਿਮਾਰੀ ਹੈ, ਨਾ ਕੋਈ ਬਲੱਡ ਪ੍ਰੈਸ਼ਰ, ਨਾ ਸ਼ੂਗਰ, ਨਾ ਕੁਛ ਡੱਕਾ ਨਹੀਂ ਮਿਲਦਾ। ਮੈਂ ਤਾਂ ਤੰਦਰੁਸਤ ਹਾਂ, ਮੈਂ 73 ਸਾਲ ਦੀ ਉਮਰ ਹੈ ਮੇਰੀ। ਬਜ਼ੁਰਗ ਕਹਿੰਦੇ ਮੇਰੀ 73 ਸਾਲ ਦੀ ਉਮਰ ਹੈ ਪਰ ਮੈਂ ਇੰਜੈਕਸ਼ਨ ਲਵਾਉਣ ਵਾਸਤੇ ਆਇਆ ਸੀਗਾ, ਪਰ ਮੇਰੇ ਕੋਈ ਇੰਜੈਕਸ਼ਨ ਹੀ ਲਾ ਰਿਹਾ ਇੱਥੇ। ਦੇਖੋ ਕਿੱਡੀ ਕਿੱਡੀ ਵੱਡੀ ਹੈਰਾਨੀ ਦੀ ਗੱਲ ਆ। ਦੇਖੋ ਕਹਿੰਦੇ ਪੁੱਛ ਹੀ ਰਿਹਾ ਕੋਈ, ਕੋਈ ਕਹਿੰਦਾ ਕਿਤੇ ਇੰਜੈਕਸ਼ਨ ਲੱਗੂ, ਕੋਈ ਕਹਿੰਦਾ ਕਿਤੇ ਇੰਜੈਕਸ਼ਨ ਲੱਗੂਗਾ। ਪਰ ਦੇਖੋ ਤੁਸੀਂ ਕਮਰਾ ਜਿਹੜਾ ਹੈਗਾ ਗਾ ਟੀਕਾਕਰਨ ਦਾ ਕਮਰਾ, ਉਹ ਵੀ ਬੰਦ ਪਿਆ ਗਾ। ਮੇਰਾ ਗੁਆਂਢੀ ਪੁਲਿਸ ਵਾਲਾ ਬੰਦਾ, ਉਹ ਕਹਿੰਦਾ ਤੂੰ ਲਵਾ ਕੇ ਲਿਆ ਯਾਰ ਟੀਕਾ ਜ਼ਰੂਰ, ਅਤੇ ਮੈਂ ਇਹਨੂੰ ਪਹਿਲਾਂ ਕਿਹਾ ਮਹਾਂ ਤੂੰ ਲਵਾ ਦੇ, ਉਹ ਅੱਜ ਮੈਨੂੰ ਕਹਿੰਦਾ ਤੂੰ ਉੱਥੇ ਹਸਪਤਾਲ ਜਾਵੜਾ ਲਵਾ ਲਿਆ, ਇੱਥੇ ਆਏ ਤਾਂ ਕੋਈ ਪੁੱਛਦਾ ਨਹੀਂ। ਹੁਣ ਮੈਂ ਜਾਣਾ ਭਾਈ ਘਰ ਨੂੰ, ਮੈਂ ਤਾਂ ਫਿਰ ਹੁਣ। ਦੇਖੋ ਜੀ, ਮਰੀਜ਼ਾਂ ਦੀ ਜਵਾਨੀ ਆ ਵੀ ਕਿਸ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਆ ਹਸਪਤਾਲਾਂ ਦੇ ਵਿੱਚ ਕੀਤੇ ਗਏ ਆ। 73 ਸਾਲ ਦੇ ਬਜ਼ੁਰਗ ਸੀਗੇ ਜਿਹੜੇ ਇੰਜੈਕਸ਼ਨ ਲਵਾਉਣ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਸੀਗੇ, ਪਰ ਦੇਖੋ ਅੱਕ ਕੇ ਉਹ ਵਾਪਸ ਜਾ ਰਹੇ ਆ। ਦੇਖੋ ਵਾਪਸ ਜਾ ਰਹੇ ਆ, ਉਹ ਸਿਰਫ ਇਸ ਚੀਜ਼ ਨੂੰ ਲੈ ਕੇ ਵੀ 1 ਘੰਟੇ ਤੋਂ ਵੇਟ ਕਰ ਰਹੇ ਆ। ਤੁਸੀਂ ਜਿਹੜਾ ਹੈਗਾ ਕੋਵਿਡ ਦਾ ਇੰਜੈਕਸ਼ਨ ਲਵਾਉਣ ਵਾਸਤੇ ਇੱਥੇ ਪਹੁੰਚੇ? ਕੋਵਿਡ ਸ਼ੀਲਡ ਦਾ ਹੀ ਪਹੁੰਚੇ। ਕਿੰਨੇ ਟਾਈਮ ਤੋਂ ਬੈਠੇ ਹੋ? ਸਾਨੂੰ ਹੋ ਗਿਆ ਜੀ 1 ਘੰਟਾ ਪੌਣਾ ਘੰਟਾ ਹੋ ਗਿਆ। ਕੋਈ ਇੱਥੇ ਤੁਹਾਡੀ ਸੁਣਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਕਹਿ ਰਹੇ ਸਾਨੂੰ ਦੱਸਦੇ ਨੇ, ਕਹਿੰਦੇ ਲਾ ਦੇਣਗੇ ਕਿਰ। ਠੀਕ ਹੈ ਜੀ, ਹਜੇ ਉਹ ਦੁਬਾਰੇ ਵੇਟ ਕਰੀ ਜਾਂਦੇ ਕਿਹੜੀ ਗੱਲ ਹੈ। ਅਤੇ ਕਹਿੰਦੇ ਜੀ ਵੇਟ ਕਰ ਰਹੇ ਹਾਂ, ਪਰ ਜਿਹੜਾ ਹੈਗਾ ਸਾਡੇ ਇੰਜੈਕਸ਼ਨ ਪਿਛਲੇ 1 ਘੰਟੇ ਤੋਂ ਅਸੀਂ ਇੱਥੇ ਬੈਠੇ ਹਾਂ, ਪਰ ਕੋਈ ਇੱਥੇ ਇੰਜੈਕਸ਼ਨ ਲਾਉਣ ਵਾਲਾ ਹੈ ਨਹੀਂ ਗਾ। ਇਸ ਕਰਕੇ ਜਿਹੜਾ ਹੈਗਾ ਗਾ ਜਿਹੜੇ ਹਾਲਾਤ ਹੈਗੇ, ਮੈਨੂੰ ਲੱਗਦਾ ਵੀ ਉਹ ਇੱਕ ਸਿਰਫ ਨਾਂ ਦੀਆਂ ਸਹੂਲਤਾਂ ਆਪਾਂ ਕਹਿ ਸਕਦੇ ਹਾਂ ਸਿਵਲ ਹਸਪਤਾਲਾਂ ਦੇ ਵਿੱਚ, ਪਰ ਸਿਹਤ ਮੰਤਰੀ ਸਾਹਿਬ ਵੱਲੋਂ ਵਾਰ ਵਾਰ ਜਿਹੜੀ ਹੈਗੀ ਆ ਹਦਾਇਤ ਵੀ ਕੀਤੀ ਜਾਂਦੀ ਹੈ ਕਿ ਕੋਵਿਡ ਨਿਯਮਾਂ ਦੀ ਜਾਂ ਗਾਈਡਲਾਈਨ ਦੀ ਪਾਲਣਾ ਕਰਵਾਈ ਜਾਵੇ, ਪਹਿਲ ਦੇ ਆਧਾਰ 'ਤੇ ਜਿਹੜੇ ਹੈਗਾ ਗਾ ਟੀਕਾਕਰਨ ਕੀਤਾ ਜਾਵੇ। ਪਰ ਤੁਸੀਂ ਦੇਖ ਸਕਦੇ ਹੋ ਕਿ 1-1 ਘੰਟੇ ਤੋਂ ਜਿਹੜੇ ਹੈਗੇ ਹੈਗੇ ਟੀਕਾ ਲਗਵਾਉਣ ਦੇ ਲਈ ਜਿਹੜੇ ਆਮ ਪਬਲਿਕ ਆ ਉਹ ਬੈਠੀ ਆ, ਕੁਛ ਪਬਲਿਕ ਜਾ ਵੀ ਚੁੱਕੀ ਹੈ ਇੱਥੋਂ, ਪਰ ਇੰਜੈਕਸ਼ਨ ਦੇ ਨਾਂ 'ਤੇ ਸਿਰਫ ਇਹ ਕਹਿ ਸਕਦੇ ਹਾਂ ਵੀ ਲੋਕ ਖੱਜਲ ਖੁਆਰ ਹੋ ਰਹੇ ਆ। ਤੁਹਾਡੇ ਨਾਲ ਅਸੀਂ ਕਾਫੀ ਵਾਰੀ ਸਰ ਇੱਥੇ ਰਾਊਂਡ ਕਰ ਚੁੱਕੇ ਹਾਂ ਸਿਵਲ ਹਸਪਤਾਲ ਦੇ ਵਿੱਚ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਪੇਸ਼ੈਂਟ ਆਉਂਦਾ ਸਰ, ਉਹ ਪਰਚੀ ਕਟਵਾਉਂਦਾ ਕਾਊਂਟਰ 'ਤੇ ਆ ਕੇ, ਪਰ 3 ਕਾਊਂਟਰ ਇਸ ਟਾਈਮ ਅਸੀਂ ਦੇਖ ਕੇ ਆ ਸਰ ਜਿਹੜੇ ਲੱਗੇ ਹੋਏ ਪਰਚੀ ਕੱਟਣ ਵਾਸਤੇ। ਉੱਥੇ ਸਰ ਜਿਹੜੇ ਤੁਹਾਡੇ ਇੰਪਲਾਈਜ ਆ ਉਹਨਾਂ ਦੇ ਖੁਦ ਵੀ ਸਰ ਮਾਸਕ ਤੱਕ ਨਹੀਂ ਲਾਏ ਹੋਏ। ਤੁਸੀਂ ਇਹ ਗੱਲ ਮੇਰੇ ਧਿਆਨ ਵਿੱਚ ਲਿਆਉਂਦੀ ਹੈ, ਮੈਂ ਆਪਣੇ ਸਾਰੇ ਸੁਆਰਡੀਨੇਟਸ ਨੂੰ, ਆਪਣੇ ਕਲਾਸ ਬੋਸ ਨੂੰ ਅਤੇ ਕਲਾਸ 3 ਨੂੰ ਸਾਰਿਆਂ ਨੂੰ ਅਗਰਾਹ ਕਰੂੰਗਾ ਵੀ ਉਹਨਾਂ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ ਅਤੇ ਸੋਸ਼ਲ ਡਿਸਟੈਂਸਿੰਗ ਕਰਨੀ ਚਾਹੀਦੀ ਹੈ। ਅਤੇ ਮੈਂ ਅੱਜ ਹੀ ਤੁਹਾਡੇ ਧਿਆਨ ਲਿਆਉਣ ਦੇ ਨਾਲ ਹੁਣੇ ਹੀ ਇਸ ਚੀਜ਼ 'ਤੇ ਐਕਸ਼ਨ ਕਰਾਂ। SMS ਵੀ ਇੱਕ ਅਸੀਂ ਉੱਪਰ ਵੀ ਅੱਜ ਜਿਹੜਾ ਰਾਊਂਡ ਕੀਤਾ ਸੀਗਾ ਸਰ, ਜਿਹੜਾ ਤੁਹਾਡਾ ਕੋਵਿਡ ਦਾ ਇੰਜੈਕਸ਼ਨ ਰੂਮ ਬਣਿਆ ਵਾਗਾ ਸਰ, ਉੱਥੇ ਲੋਕ ਖੱਜਲ ਖੁਆਰ ਹੋ ਰਹੇ ਆ, ਇੰਜੈਕਸ਼ਨ ਨਹੀਂ ਲੱਗ ਰਿਹਾ ਲੋਕਾਂ ਦੇ ਪ੍ਰੋਪਰ ਤਰੀਕੇ ਨਾਲ, ਔਰ ਜਿਹੜਾ ਇੰਜੈਕਸ਼ਨ ਰੂਮ ਆ ਸਰ ਉਹਨੂੰ ਵੀ ਬਾਹਰੋਂ ਸਰ ਕੁੰਡਾ ਲੱਗਿਆ ਹੋਇਆ।
ये गल तुसी मेरे ध्यान में हुण लियांदी है, मैनू इस गल की नॉलेज नहीं है, मैं जाके इस गल नूं चैक करके तुहानूं दस दिंदा। हुण वेखना यह है कि सेहत मंत्री साहब अपने कर्मचारियों से अणगहली करन या सरकारी हुक्मां नूं अनदेखा करन ते की कारवाई करते हैं, या फिर एक वार्निंग लैटर कढ के ही मुद्दा दबाउण दी कोशिश होएगी, ये अपने आप दे विच एक वड्डा सवाल जरूर है। रामपुरा फूल तो जसवीर औलख की रिपोर्ट, NC7 न्यूज़।